अस्सलाम वालेकुम नाजरीन, तुसी देख रहे हो सोशल न्यूज़ 23। मैं तुहाडा होस्ट मुहम्मद कामिल अली, और अज असी खानका डोगरा दे शहर एक गाँव दे विच गए हैं जिहड़ा अख्तराबाद है। तो अख्तराबाद दे विच जेरी जरिया मुआश की हुंदा है, तो असी अज जानांगे अपने एक दोस्त को। अस्सलाम वालेकुम जी। वालेकुम सलाम। सर की तुहाडा नाम है? अली अदर। अच्छा अली भाई, कुछ ऐ दसो कि जरिया मुआश तुहाडा की है? खेतीबाड़ी। अच्छा खेतीबाड़ी तुसी करदे हो, तो खेतीबाड़ी च केड़ी केड़ी चीज़ां दा और किन्ना केड़ी केड़ी चीज़ां दा ते केड़ी केड़ी जगह दी जरूरत हुंदी है? चीज़ां मसलन गंदम आ गई, मुंजी वगैरह आ गई, जरूरतां मसलन इन्हां दे विच खादां वगैरह, बीज। अच्छा खाद तो बगैर भी अजकल कोई फसल चल रही है कि खाद लाजमी? खाद लाजमी है, खाद बगैर कोई फसल नहीं है। अच्छा पहले दौर दे विच यानी कि आज तो तुसी 7-8 साल पहले तुसी चल जो, उदो खाद दी जरूरत इन्नी नहीं सी हुंदी, लेकिन अजकल ज्यादा जरूरत हुंदी है, अजकल बगैर कोई फसल नहीं है। अच्छा ताडा जिहड़ा मूंजी लगांदे हो तुसी स्पेशल, अच्छा मूंजी दे विच केड़ी-केड़ी चीजां दी तुहानू जरूरत पैंदी है इस तों अलावा, खाद तों अलावा? खाद तो अलावा मूंजी का बीज, फिर लाभ वगैरह, फिर मूंजी लगती है, फिर उस तो बाद सब तो जरूरी जी चीज़ है वो डीजल वगैरह जो अजकल बहुत ही महंगा जा रहा है, बहुत ज़्यादा महंगा हो गया जी। उस तो बाद खादा आ गई, स्प्रेव ने, यानी कि इन्होंने चीज़ों हिफाजत करने चीज़ों की जरूरत होती है। बिल्कुल। अच्छा तुहाडे को कितनी जमीन है? 7 एकड़ जमीन है। अच्छा जरिया मुआश तुहाडा ठीक चल रहा है जी? अच्छा तो इन्हें तो अर्निंग वगैरह भी ठीक हो जाती है या कुछ गुजारा ही हो रहा? बस गुजारा ही हो रहा है, अजकल मुल्क के हालात ही ऐसे जा रहे हैं कि गुजारा ही है। पहले है सी बचत होंदिया सन, लेकिन अजकल गुजारा बहुत मुश्किल ना चल रहा है। अच्छा हैदर भाई, मैं थोड़ा इन्हें यह भी दसो कि तुसी काफ़ी देर तो किन्ने साल तो तुसी यह काम कर रहे हो? तकरीबन शुरू तो ही साडे बुजुर्ग जिहड़े ने भी यह काम कर रहे थे अगू असी भी। अच्छा पहले दौर दे विच बुजुर्ग अगर एक जना कमांदा सी ते समझो कि पूरा घर खांदा सी, ते हुण दा की सूरत हाल है? हुण बेहतरी है कि पहले बेहतरी सी? ओ हुण ए वे के पहले जिस तरह तुसी कह रहे हो कि एक जना कमांदा सी ते सारे खांदे सन जी, लेकिन हुण ओ निजाम नहीं रहे, मुल्क दे हालात बहुत ज्यादा डाउन होए ने। अगर फैमिली दे विच मसलन के ला लो 10 मेंबर ने, ते अगर वो सारे कमा रहे ने ते फिर भी वो अखराजात नहीं पूरे हो रहे। उनकी कोई वजह? कोई वजह इस तरह वजह ये कि साडे मुल्क के हालात ही ऐसे होए ने, मसलन कि असीं हुण जिवें जिम्मेदारा करने हैं जी जी, मतलब कि असीं इन्ने खर्चे करने हैं, तो फिर भी कल जिस टाइम फसल तैयार हो जाती है सानू वो भाव नहीं मिलता है जो मिलना चाहिए। ते गवर्नमेंट तुहाडे नाल कोई तावन करदी है इस भाव दा? नहीं, कोई तावन नहीं करदी। अच्छा ते यानी कि तुसी ये मार्केट प्राइवेट बेचते हो या तुसी ये गवर्नमेंट नूं ही सेल करते हो जो तुहाडी मूंजी तैयार हो जाती है? प्राइवेट ही। अच्छा तो कि चीज़ों का तुम इतने मुश्किलात का सामना? मुश्किलात बहुत ज़्यादा आ रही, मसलन के रोड वगैरह, लाइट वगैरह बहुत ज़्यादा मुश्किल पेश आ रही, रोड वगैरह सारे टूटे ने, लाइट आती नहीं है, मौसम वगैरह खराब हो जाए तो काफ़ी दिन लाइट आती ही नहीं। अजकल तो बारिशों का मौसम जी, बिल्कुल बारिशों के मौसम के पानी की ज़्यादातर जरूरत नहीं होंगी, पानी जोड़ा है ना वो आप ही अल्लाह ताला लगा। हाँ जी बिल्कुल। तो पानी ਕਿਵੇਂ ਤੁਸੀਂ ਚਲਾਉਂਦੇ ਹੋ, ਕੀ ਨਿਜ਼ਾਮ ਹੈ ਤੁਹਾਡਾ ਪਾਣੀ ਚਲਾਉਣ ਦਾ, ਕਿਉਂਕਿ ਲਾਈਟ ਦਾ ਤੇ ਇੱਥੇ ਨਿਜ਼ਾਮ ਕਾਫੀ ਜ਼ਿਆਦਾ ਮੈਨੂੰ ਲੱਗਦਾ ਧਰਮ ਭਰਮ ਹੈ? ਹਾਂਜੀ ਲਾਈਟ ਦਾ ਕਾਫੀ ਨਿਜ਼ਾਮ ਧਰਮ ਭਰਮ ਹੈ, ਉਸ ਤੋਂ ਇਲਾਵਾ ਮਸਲਨ ਕਿ ਲਾਈਟ ਹੋਵੇ ਤੇ ਮੋਟਰਾਂ ਵਗੈਰਾ ਚੱਲਦੀਆਂ ਨੇ ਜੀ, ਲਾਈਟ ਨਾ ਹੋਵੇ ਤੇ ਫਿਰ ਟਿਊਬਲ ਵਗੈਰਾ। ਅੱਛਾ ਉਹ ਡੀਜ਼ਲ ਤੇ ਹੁੰਦੇ ਨੇ? ਡੀਜ਼ਲ ਤੇ ਹੁੰਦੇ ਨੇ। ਤੇ ਡੀਜ਼ਲ ਤੇ ਅੱਜਕੱਲ ਵੈਸੇ ਵੀ ਮਿਲਦਾ ਕੋਈ? ਵੈਸੇ ਵੀ ਬਹੁਤ ਮਹਿੰਗਾ ਹੈ, ਬਹੁਤ ਮਹਿੰਗਾ। ਤੇ ਅਖਰਾਜਾਤ ਪੂਰੇ ਹੋ ਜਾਂਦੇ ਨੇ ਕਿ ਨਹੀਂ ਹੁੰਦੇ? ਨਹੀਂ ਕੋਈ ਨਹੀਂ ਹੁੰਦੇ, सिर्फ ये वे के गुजारा हो रहा है। गुजारा हो रहा है, माशाल्लाह। तुसी कह रहे हो 7 एकड़ जगह? 7 एकड़ दे विच अगर तुसी यानी के साल बाद हुंदी है कि 6 महीने बाद? 6 महीने बाद। 6 महीने दा अखराजात निकल आंदे ने कि नहीं निकलदे? नहीं निकलदे, नहीं निकलदे। अजकल दे दौर दे विच 6 महीने दे विच अखराजात नहीं पूरे हुंदे। 7 एकड़ दी जिहड़ी अराजी है, इन्दे च सिर्फ वाई बीजी करदे हो या इन्दे अलावा भी कोई इन्दे च यानी कि तुसी बीज वगैरह लगाए ने? नहीं नहीं, सिर्फ वाई बीजी, मसलन गंदम आ गई, मूंजी आ गई, या पट्ठे वगैरह। पट्ठे वगैरह हो गए? हाँ जी। पट्ठे वगैरह, जानवर वगैरह भी? हाँ जी। जानवर वगैरह तुसी रखे ने? हाँ जी बिल्कुल। ਤੁਹਾਨੂੰ ਮੈਂ
ਦਿਖਾਉਣਾ ਚਾਹ ਰਹੇ ਹਾਂ। ਬੱਚੇ ਤਾਲੀਮ ਦੀ ਕਮੀ ਦੀ ਵਜ੍ਹਾ ਤੋਂ ਪੜ੍ਹ ਵੀ ਨਹੀਂ ਸਕਦੇ ਅਤੇ ਬੜੀ ਮੁਸ਼ਕਿਲ ਗੁਜ਼ਾਰਾ ਕਰ ਰਹੇ ਨੇ। ਅੱਜ ਇੱਕ ਛੋਟਾ ਜਿਹਾ ਬੱਚਾ ਸਾਡੇ ਨਾਲ ਮੌਜੂਦ ਹੈ ਜਿਹੜਾ ਅੱਜ ਸਾਨੂੰ ਕੁਛ ਸੁਣਾਏਗਾ। ਬੇਟਾ ਕਿਆ ਸੁਣਾਉਣਾ ਚਾਹੋਗੇ? ਤੂੰ ਹੀ ਜੱਜ ਗਈ ਅੱਖਾਂ ਨੂੰ ਹੁਣ ਤੱਕ ਸੁਣਦੇ ਆਇਆ ਨਾ ਇਸ਼ਕਨ ਹੋਇਆ ਜੱਟਾਂ ਨੂੰ ਮਿੱਤਰਾਂ ਨੂੰ ਕਰਕੇ ਕਲਿੱਕ ਕਰੇਂਗੀ ਰੱਚੀ ਦੱਸ ਕਰਕੇ ਸਲਿੱਕ ਕਰੇਂਗੀ ਨੜਮ ਜਿਹਾ ਗੱਪੜੂ ਨੜਮ ਜਿਹਾ ਗੱਪੜੂ ਤੂੰ ਤਿੱਖੀ ਦਿਸਦੀ ਨੂੰ ਗੱਡੀ ਕਾਲੀ ਤੇ ਕਾਲੀ ਤੇ ਚਿੱਟੀ ਦਿਸਦੀ ਨੂੰ ਤੇਰੇ ਨਾਲ ਮਲਾਈਆਂ ਮਹੱਬਤਾਂ ਭੁੱਲ ਗਈ ਲੋੜ ਜ਼ਮਾਨੇ ਦੀ ਨੈਣਾ ਵਿੱਚੋਂ ਪੀਆ ਕਾ ਤੈਨੂੰ ਕੀ ਲੋੜ ਮਾਨੇ ਦੀ ਤੈਨੂੰ ਕੀ ਲੋੜ ਮਾਨੇ ਓ ਵਾਹ ਬੀ ਵਾਹ ਸ਼ੇਰ ਲੱਗਾ ਪੁੱਤਰ ਸ਼ੇਰ ਲੱਗਾ ਗਾਣਾ ਕਿੱਥੋਂ ਯਾਦ ਕੀਤਾ ਜੀ ਇੱਥੇ ਤਾਂ ਬੱਤੀ ਆਉਂਦੀ ਕੋਈ ਨਹੀਂ ABC ਵੀ ਸੁਣ ਲੈ ਦੇਖੋ ABC ਸੁਣਾ A B C D E F G H I J K L M N O P Q R S T U V W X Y Z ਅੱਛਾ ਪੜ੍ਹਨਾ ਵੀ ਹੈ ਪੜ੍ਹਨਾ ਵੀ ਹੈ ਪੜ੍ਹਨਾ ਹੈ ਕਿਹੜੀ ਕਲਾਸ ਸਪੈਸ਼ਲ ਸਪੈਸ਼ਲ ਕਲਾਸ ਤੇ ਅੱਜ ਕੋਈ ਸਬਕ ਮਿਲਿਆ ਛੁੱਟੀਆਂ ਮਿਲਦੀਆਂ ਪਈਆਂ ਛੁੱਟੀ ਨਹੀਂ ਹੋਣੀ ਚਾਹੀਦੀ ਯਾਰ ਛੁੱਟੀ ਛੁੱਟੀ ਬਹੁਤ ਬੁਰੀ ਬਾਤ ਹੈ ਛੁੱਟੀ ਨਹੀਂ ਕਰਨੀ ਸਕੂਲ ਜਾਓ ਆਪਣੇ ਪਿੰਡ ਦਾ ਨਾਂ ਰੋਸ਼ਨ ਕਰੋ ਠੀਕ ਹੈ ਅਤੇ ਫਿਰ ਸ਼ਹਿਰਾਂ 'ਚ ਕੰਮ ਕਰੋ ਤੁਹਾਨੂੰ ਪਤਾ ਲੱਗੇ ਕਿ ਦੁਨੀਆ ਕੀ ਭਾਅ ਵਿਕਦੀ ਠੀਕ ਹੈ ਚਲੋ ਜੀ ਤੁਸੀਂ ਅੱਜ ਦੇ ਬੱਚਿਆਂ ਦਾ ਦੇਖ ਲਿਆ ਕਿਵੇਂ ਗੁਜ਼ਾਰਾ ਕਰ ਰਹੇ ਨੇ ਅੱਜ ਕੱਲ੍ਹ ਦੇ ਬੱਚੇ ਪਹਿਲੇ ਵਕਤਾਂ ਦੇ ਵਿੱਚ ਬੱਚੇ ਜਿਹੜੇ ਸੀ ਉਹ ਪੜ੍ਹ ਕੇ ਗੁਜ਼ਾਰਾ ਕਰਦੇ ਸੀ ਅੱਜ ਕੱਲ੍ਹ ਦੇ ਬੱਚੇ ਪੜ੍ਹ ਕੇ ਗੁਜ਼ਾਰਾ ਨਹੀਂ ਕਰ ਰਹੇ ਬਹੁਤ ਹੀ ਤਾਲੀਮ ਦਾ ਘਾਟਾ ਹੋ ਗਿਆ ਇਹਨਾਂ ਪਿੰਡਾਂ ਦੇ ਵਿੱਚ ਵੀ ਕੋਈ ਸਹੂਲੀਅਤ ਹੋਣੀ ਚਾਹੀਦੀ ਕੋਈ ਸਕੂਲ ਹੋਣੇ ਚਾਹੀਦੇ ਨੇ ਕਿ ਸਾਡੇ ਬੱਚੇ ਵੀ ਕੱਲ੍ਹ ਨੂੰ ਪਾਕਿਸਤਾਨ ਦਾ ਨਾਂ ਰੋਸ਼ਨ ਕਰ ਸਕਣ ਇੱਥੇ ਕਿਹੜੀ ਕਿਹੜੀ ਸਹੂਲੀਅਤ ਹੈਗੀ ਹੈ ਤੇ ਕਿਹੜੀ ਕਿਹੜੀ ਸਹੂਲੀਅਤ ਨਹੀਂ ਇੱਕ ਵੀ ਨਹੀਂ ਜੀ ਇੱਥੇ ਇੱਕ ਵੀ ਨਹੀਂ ਹੈਗੀ ਨਾ ਜੀ ਅੱਛਾ ਤੇ ਕਿਵੇਂ ਗੁਜ਼ਾਰਾ ਕਰ ਰਹੇ ਹੋ ਬਈ ਜਾਣ ਨੂੰ ਕੇ ਅੱਛਾ ਜੀ ਹਾਂ ਬੜੇ ਅੱਛਾ ਤੇ ਗਵਰਨਮੈਂਟ ਨੂੰ ਕੀ ਅਪੀਲ ਕਰਨਾ ਚਾਹ ਰਹੇ ਕੱਖ ਨਹੀਂ ਆਈ ਰੋਣੇ ਆ ਗਵਰਨਮੈਂਟ ਨੂੰ ਵਿੱਚ ਹੀ ਪਏ ਅੱਛਾ ਜੀ ਤੇ ਸਾਡੀ ਨਾ ਸੜਕ ਨਾ ਸਾਡੀ ਕੋਈ ਖਾਦ ਨਾ ਸਾਡਾ ਬੀ ਨਾ ਲੈਣੀ ਨਾ ਦੇਣੇ ਰੋਣੇ ਆ ਉਹਨਾਂ ਦੀ ਜਾਨਾਂ ਨੂੰ ਪਏ ਅੱਛਾ ਹੋਰ ਅੱਛਾ ਤੇ ਗਵਰਨਮੈਂਟ ਤੁਹਾਡਾ ਕੋਈ ਤਾਵਨ ਕਰੇ ਤਾਵਨ ਕੀਤਾ ਸਾਨੂੰ ਤੁੰਨੀ ਲਗੇ ਆਉਂਦੇ ਨੇ ਅੱਛਾ ਤੇ ਗਵਰਨਮੈਂਟ ਤੁਹਾਨੂੰ ਚਾਹੀਦਾ ਤੁਹਾਨੂੰ ਸੜਕਾਂ ਸੁੜਕਾਂ ਬਣਾ ਕੇ ਦੇਵੇ ਯਾਰ ਬਿਜਲੀ ਨਹੀਂ ਸਾਨੂੰ ਦਿੰਦੇ ਕੁਛ ਨਹੀਂ ਦਿੰਦੇ ਨਹੀਂ ਬਿਜਲੀ ਨਹੀਂ ਗੱਲ ਨਹੀਂ ਬਾਤ ਕੋਈ ਬਿਜਲੀ ਨਹੀਂ ਕੋਈ ਗੈਸ ਨਹੀਂ ਕੋਈ ਪਾਣੀ ਨਹੀਂ ਕੋਈ ਅਭੀ ਮਰ ਚਲੇ ਮੱਛਰ ਜ ਅੱਛਾ ਜੀ ਸਾਡਾ ਵਾਲੀ ਬਾਰੇ ਦੀ ਕੋਈ ਮੱਛਰ ਵੀ ਬਹੁਤ ਜ਼ਿਆਦਾ ਹੋਏਗਾ ਬੱਲੇ ਬੱਲੇ ਤੇ ਰਾਤ ਰਵੋ ਤੇ ਹੋ ਜਾ ਜੇ ਤੇ ਇਹ ਗਵਰਨਮੈਂਟ ਦੇ ਜਿਹੜੇ ਏਸੀ 'ਚ ਬਹਿ ਕੇ ਆਪਣੀ ਗੁਫ਼ਤਗੂ ਕਰ ਰਹੇ ਨੇ ਪਿੰਡਾਂ ਨੂੰ ਅਸੀਂ ਬੜਾ ਕੁਝ ਦਿੱਤਾ ਕੁਛ ਨਹੀਂ ਕੱਖ ਨਹੀਂ ਦਿੱਤਾ ਨਾ ਜੀ ਕੋਈ ਗੱਲ ਨਹੀਂ ਦਿੱਤੀ ਇੱਥੇ ਨਾਜ਼ਰੀਨ ਅਗਰ ਅਸੀਂ ਆਏ ਆ ਤੇ ਇਸ ਇਲਾਕੇ ਦੇ ਵਿੱਚ ਆਉਣ ਲੱਗਿਆ ਸਾਨੂੰ ਇੰਨੀ ਕੁ ਪਰੇਸ਼ਾਨੀ ਹੋਈ ਏ ਕਿ ਸਾਡੀ ਗੱਡੀ ਜਿਹੜੀ ਏ ਉਹ ਸਮਝੋ ਕਿ ਤਿੰਨ ਚਾਰ ਜਗ੍ਹਾ ਤੋਂ ਅਸੀਂ ਜਿਹੜਾ ਨਾ ਰੁਕ ਗਈ ਰੁਕ ਰੁਕ ਕੇ ਜਿਹੜਾ ਨਾ ਧੱਕੇ ਲਾ ਲਾ ਕੇ ਅਸੀਂ ਇੱਥੇ ਤੱਕ ਪਹੁੰਚੇ ਇੱਕ ਥਾਂ ਖੋ ਡਿੱਗੀ ਏ ਡਿੱਗੀ ਵੀ ਏ ਡਿੱਗੀ ਵੀ ਤੂੰ ਦੱਬ ਕੇ ਲਵੋ ਅਗਰ ਮੇਰਾ ਕੈਮਰਾਮੈਨ ਤੁਹਾਨੂੰ ਦਿਖਾਉਣਾ ਚਾਹੇ ਇਹ ਪਿੰਡ ਦੇ ਹਾਲਾਤ ਕੀ ਨੇ ਤੁਸੀਂ ਤੇ ਮਾਸ਼ਾਅੱਲਾ ਜੁੱਤੀ ਵੀ ਨਹੀਂ ਪਾਈ ਠੀਕ ਹੈ ਨਾ ਹੈ ਹੀ ਕੋਈ ਨਹੀਂ ਅੱਛਾ ਦੇਖੋ ਨਾਜ਼ਰੀਨ ਇੱਥੇ ਦੇ ਲੋਕ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਪਏ ਨੇ ਮੋਟਰਸਾਈਕਲ ਵੀ ਇਸ ਭਾਈ ਨੇ ਰੱਖੀ ਹੈ ਮਗਰ ਜੁੱਤੀ ਕੋਈ ਨਹੀਂ ਰੱਖੀ ਤੇ ਤੁਹਾਡੇ ਇਲਾਕੇ ਦਾ ਕੌਣ ਹੈ MP MNA ਜਿਨ੍ਹਾਂ ਨੂੰ ਕੋਈ ਗੱਲ ਨਹੀਂ ਪਹੁੰਚਦੀ ਅਰਫਾਨ ਡੋਗਰ ਸਾਹਿਬ ਨੇ ਇਸ ਇਲਾਕੇ ਦੇ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋ ਆਪਣੇ ਇਲਾਕੇ ਵਾਸਤੇ ਕੋਈ ਬਿਹਤਰੀ ਲਿਆਉਣ ਕੋਈ ਅਪੀਲ ਨਹੀਂ 5 ਸਾਲਾਂ ਦੀ ਕੋਈ ਨਹੀਂ ਕੀਤਾ ਉਹਨਾਂ ਤੇ ਹੁਣ ਕੀ ਕਰਨਾ ਜੀ ਅੱਛਾ ਰੋਡ ਤੇ ਤੁਸੀਂ ਵੇਖ ਹੀ ਲਿਆ ਰੋਡ ਤੇ ਸਰ ਅਸੀਂ ਵੇਖ ਹੀ ਲਿਆ ਵੇਖ ਲਿਆ ਨਾ ਹਾਂਜੀ ਤੇ ਖੰਬਿਆ ਲੋਕਲ ਆ ਰਹੇ ਜੀ ਠੀਕ ਹੈ ਜਿਸਲੇ ਸਰਕਾਰੀ ਟੂਵਲ ਚੱਲੇ ਹਨ ਹਾਂਜੀ ਉਸਲੇ ਦੇ ਲਿਆ ਨੇ
ਠੀਕ ਹੈ। ਬਾਰਿਸ਼ ਫਰੂਕਾਬਾਦ ਹੋਵੇ ਲਾਈਟ ਇਹ ਬੰਦ ਹੋ ਜਾਂਦੀ, ਲਾਈਟ ਵੀ ਬੰਦ ਹੋ ਜਾਂਦੀ। ਇੱਥੇ ਬੱਤੀ ਕਿੰਨੀ ਕੁ ਜਾਂਦੀ ਹੈ? ਬੱਤੀ ਤਕਰੀਬਨ ਘੰਟਾ ਹੁੰਦੀ, ਘੰਟਾ ਜਾਂਦੀ, ਘੰਟਾ ਆਉਂਦੀ ਘੰਟਾ ਜਾਂਦੀ। ਤੇ ਗੁਜ਼ਾਰਾ ਹੋ ਰਿਹਾ ਹੈ? ਸ਼ਹਿਰਾਂ ਚ ਨੀਂਦ ਨੀ ਆਉਂਦੀ ਟੈਨਸ਼ਨ ਦੀ ਵਜ੍ਹਾ ਤੋਂ, ਇੱਥੇ ਪਿੰਡਾਂ ਚ ਵੀ ਨੀਂਦ ਨੀ ਆਉਂਦੀ ਬੱਤੀ ਦੀ ਵਜ੍ਹਾ ਤੋਂ। ਅੱਛਾ, ਤੇ ਇਹਨਾਂ ਨਾਲ ਗੱਲ ਕਰਨੀ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ। ਅੱਛਾ, ਕੀ ਨਾਮ ਹੈ ਬਾਈ ਦਾ? ਮੇਰਾ ਨਾਮ ਸ਼ਫਕਤ ਹੁਸੈਨ। ਅੱਛਾ ਸ਼ਫਕਤ ਬਾਈ, ਕਿੰਨਾ ਪੜ੍ਹੇ ਹੋਏ? ਮੈਂ ਐਫਏ। ਐਫਏ ਕੀਤਾ? ਤੇ ਪਿੰਡ ਦੇ ਵਿੱਚ ਤੁਸੀਂ ਕੋਈ ਇੱਥੇ ਕਾਰੋਬਾਰ ਕਰ ਰਹੇ ਹੋ ਜਾਂ ਕਾਰੋਬਾਰ ਕਰ ਰਹੇ ਹੋ? ਸ਼ਹਿਰ ਕਰ ਰਹੇ ਹੋ? ਨਹੀਂ ਨਹੀਂ, ਇੱਥੇ ਖੇਤੀਬਾੜੀ ਆ। ਇੱਥੇ ਖੇਤੀਬਾੜੀ ਕਰ ਰਹੇ ਹੋ? ਇਹ ਨਾਜ਼ਰੀਨ, ਸਾਡਾ ਐਫਏ ਪਾਸ ਇੱਕ ਨੌਜਵਾਨ ਹੈ ਤੇ ਖੇਤੀਬਾੜੀ ਕਰ ਰਿਹਾ ਇੱਥੇ, ਤੇ ਘੁੰਮਣ ਨੂੰ ਇਹਨਾਂ ਚੀਜ਼ਾਂ ਨੂੰ ਵੇਖਣਾ ਚਾਹੀਦਾ ਕਿ ਇਹਨੂੰ ਕੋਈ ਜੋਬ ਅੱਛੀ ਦਿੱਤੀ ਜਾਵੇ ਜਾਂ ਪਾਕਿਸਤਾਨ ਦਾ ਨਾਂ ਕਿਤੇ ਰੋਸ਼ਨ ਕਰ ਸਕੇ। ਇਹ ਖੇਤੀਬਾੜੀ ਕਰ ਕਰਕੇ ਇੱਥੋਂ ਕੀ ਜ਼ਰੀਆ ਮੁਆਸ਼ ਕਮਾ ਰਹੇ ਹੋ ਬਾਈ? ਕੁਛ ਨਹੀਂ, ਬਸ ਗੁਜ਼ਾਰਾ ਹੀ ਹੋ ਰਿਹਾ। ਗੁਜ਼ਾਰਾ ਵੀ ਨਹੀਂ ਹੋ ਰਿਹਾ ਜੀ, ਤੂੰ ਮਹਿੰਗਾਈ ਵੇਖ ਲਓ। ਠੀਕ ਹੈ, ਅੱਗੂ ਰੇਟ ਨੇ ਉਹ ਲਾਉਂਦੇ ਕੋ ਨਹੀਂ ਘੁੰਮਤ ਵਾਲੇ। ਠੀਕ ਹੈ, ਖਾਦ ਉਹ ਇਸ ਟਾਈਮ 3000 ਤੇ ਟੁੱਟ ਗਈ ਹੈ, 2800 ਤੇ ਟੁੱਟ ਗਈ ਹੈ। ਠੀਕ ਹੈ, ਅੱਗੂ ਪੈਦਾਵਾਰ ਉਹ ਕਿੰਨੀ ਨਿਕਲੇਗੀ? ਬੜੀ ਹੱਦ ਦੇ 40-45 ਮਨ ਨਿਕਲ ਆਏਗੀ। ਉਹਦੇ ਤੁਸੀਂ ਵੇਖ ਲਓ ਵੀ ਉਹ ਰੇਟ ਕਿੰਨਾ ਲਾਉਂਦੇ ਨੇ। ਉਹਦੇ ਨਾਲ ਸਾਡਾ ਘਰ ਦਾ ਮਤਲਬ ਕਿ ਆਪਣਾ ਖਰਚ ਵੀ ਨਹੀਂ ਪੂਰਾ ਹੁੰਦਾ। ਖਰਚਾ ਵੀ ਪੂਰਾ ਨਹੀਂ ਹੁੰਦਾ। ਐਫਏ ਤੁਸੀਂ ਕੀਤਾ ਹੈ ਤੇ ਮਾਸ਼ਾਅੱਲਾ ਤੁਸੀਂ ਮਾਸ਼ਾਅੱਲਾ ਖਾਨਦਾਨ ਪੂਰਾ ਚਲਾ ਰਹੇ ਹੋ, ਆਪਣੇ ਘਰ ਬਾਰ ਤੁਹਾਡੇ ਸਾਰਾ ਕੁਝ ਹੈ, ਮਗਰ ਗਵਰਨਮੈਂਟ ਇੱਥੇ ਤੱਕ ਤੁਹਾਨੂੰ ਕੋਈ ਤਾਵੁਨ ਨਹੀਂ ਕਰ ਰਹੀ ਕੋਈ? ਯਾਨੀ ਕਿ ਤੁਹਾਡਾ ਕੋਈ ਜਦੋਂ ਦਾ ਐਮਪੀਏ ਸਾਡਾ ਐਮਐਨਏ ਹੋਇਆ ਨਾ ਇੱਥੇ, ਐਮਪੀਏ ਜਾਂ ਐਮਐਨਏ? ਕਿਹੜਾ ਐਮਐਨਏ ਤੁਹਾਡਾ? ਐਮਐਨਏ ਇਰਫਾਨ ਡੋਗਰ ਸਾਹਿਬ ਨੇ, ਸਰਦਾਰ ਇਰਫਾਨ ਡੋਗਰ ਸਾਹਿਬ। ਅੱਛਾ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ? ਸਰ ਉਹ ਇੱਥੇ ਸਾਡੇ ਇਲਾਕੇ ਦੇ ਵਿੱਚ ਨਹੀਂ ਕਦੀ ਆਏ, ਜਦੋਂ ਦੇ ਉਹ ਐਮਐਨਏ ਹੋ ਕੇ ਗਏ ਨੇ। ਇੱਕ ਦਫਾ ਵੀ ਸਾਡੇ ਖਾਨਗੜ੍ਹ ਡੋਗਰਾਂ ਦੇ ਸ਼ਹਿਰ ਦੇ ਵਿੱਚ ਵੀ ਹੁੰਦਾ ਨਾ ਬੰਦਾ, ਵੀ ਖਾਨਗੜ੍ਹ ਡੋਗਰਾਂ ਸ਼ਹਿਰ ਦੇ ਵਿੱਚ ਵੀ ਹੋਣ, ਉੱਥੇ ਵੀ ਤੱਕ ਨਹੀਂ ਆਇਆ। ਇਸ ਟਾਈਮ ਤੇ ਨੂਨ ਲੀਗ ਦੀ ਹਕੂਮਤ ਜਾ ਰਹੀ ਹੈ, ਇਰਫਾਨ ਸਾਹਿਬ ਵੀ ਜਿਹੜੇ ਨੇ ਨੂਨ ਲੀਗ ਦੇ ਨੇ। ਹਾਂਜੀ, ਤੇ ਇਰਫਾਨ ਸਾਹਿਬ ਨੂੰ ਚਾਹੀਦਾ ਕਿ ਇਸ ਇਲਾਕੇ ਦੇ ਵਿੱਚ ਆਣ, ਕੁਛ ਨਾ ਕੁਛ ਇਸ ਇਲਾਕੇ ਦਾ ਵੀ ਕਰਕੇ ਜਾਣ। ਹਾਂਜੀ ਸਰ, ਕੋਈ ਨਾ ਕੋਈ ਤੇ ਸਾਨੂੰ ਦੱਸਣ ਨਾ ਵੀ ਅਸੀਂ ਤਾਂ ਅਸਾਂ ਉਹਨਾਂ ਨੂੰ ਵੋਟ ਦਿੱਤਾ ਹੈ, ਸਾਡੇ ਕੋਲ ਵੋਟ ਲੈਣ ਵਾਸਤੇ ਆ ਜਾਂਦੇ ਨੇ। ਵੋਟ ਲੈਣ ਵਾਸਤੇ ਆਉਂਦੇ ਨੇ ਤੇ ਫਿਰ ਬੜੇ ਮਿੱਠੇ ਪਿਆਰੇ ਤੁਹਾਨੂੰ ਸਿਰ ਤੇ ਵੀ ਬਾਣਗੇ। ਹਾਂਜੀ, ਤੇ ਉਸ ਤੋਂ ਬਾਅਦ ਜਦੋਂ ਵੋਟ ਲੈ ਲੈਂਦੇ ਨੇ ਆਪਣੀ ਸੀਟਾਂ ਦੇ ਕਲੈਕਟ ਹੋ ਜਾਂਦੇ ਨੇ, ਆ ਜਾਂਦੇ ਨੇ ਸੀਟਾਂ ਦੇ ਉੱਤੇ, ਉਦੋਂ ਤੁਹਾਨੂੰ ਜਾਣਾ ਪੈਂਦਾ ਕਿ ਉਹ ਆਉਂਦੇ ਨੇ ਤੁਹਾਡੇ ਇਲਾਕੇ 'ਚ? ਸਰ ਉਹ ਆਉਂਦੇ ਨਹੀਂ, ਸਾਨੂੰ ਟੱਕਰਦੇ ਨਹੀਂ, ਫਿਰ ਉਹ ਮਿਲਦੇ ਵੀ ਨਹੀਂ। ਸਿਰਫ 5 ਸਾਲ ਬਾਅਦ ਤੁਹਾਨੂੰ ਯਾਨੀ ਕਿ ਨਜ਼ਰ ਆਉਂਦੇ ਜਦੋਂ ਵੋਟ ਦਾ ਟਾਈਮ ਹੁੰਦਾ। ਹਾਂਜੀ, 5 ਸਾਲ ਹੋ ਗਏ ਨੇ ਇਹਨਾਂ ਸਾਨੂੰ ਆਖੇ ਤੁਹਾਡੀ ਸੜਕ ਬਣੇਗੀ। ਠੀਕ ਹੈ, ਤੁਹਾਡੀ ਲਾਈਟ ਜਿਹੜੀ ਹੈ ਇੱਥੋਂ ਮੇਨ ਤੋਂ ਆਏਗੀ। ਸਰ ਕੁਛ ਵੀ ਨਹੀਂ ਆਇਆ, ਸਾਡੀਆਂ ਡਾਕੂਮੈਂਟ ਸਾਰੇ ਜਿੰਨੇ ਵੀ ਆਏ ਨੇ ਉਹ ਦਫ਼ਤਰਾਂ 'ਚ ਪਏ ਨੇ, ਲੇਕਿਨ ਸਾਈਨ ਨਹੀਂ ਹੋ ਰਹੇ ਕਿ ਜੀ ਐਮਪੀ ਐਮਐਨਏ ਆਖਣਗੇ ਤੇ ਸਾਈਨ ਹੋਣਗੇ, ਐਸਾ ਨਹੀਂ ਹੋ ਰਹੇ। ਨਹੀਂ, ਐਮਪੀ ਐਮਐਨਏ ਨੂੰ ਸਰ ਇਹ ਦੇਖਣਾ ਚਾਹੀਦਾ, ਸੋਚਣਾ ਚਾਹੀਦਾ ਕਿ ਇਸ ਇਲਾਕੇ ਦਾ ਵੀ ਕੁਛ ਦੇਖਣ। ਇਸ ਇਲਾਕੇ ਦੇ ਬੜੇ ਬੁਰੇ ਹਾਲਾਤ ਨੇ ਕਿ ਲੋਕੀ ਜਿਹੜਾ ਹੈਗਾ ਨਾ ਇੱਥੇ ਬਹੁਤ ਹੀ ਆਪਣੀ ਮਦਦ ਆਪ ਕੇ ਤਹਿਤ ਇਹ ਰੋਡ ਵੀ ਇਹਨਾਂ ਨੇ ਆਪ ਬਣਾਏ ਨੇ, ਤੇ ਪਾਣੀ ਜਗ੍ਹਾ ਜਗ੍ਹਾ ਤੇ ਖਲੋਤਾ ਹੈ, ਬਾਰਿਸ਼ ਦਾ ਸੀਜ਼ਨ ਹੈ, ਮੱਛਰ ਵੀ ਬਹੁਤ ਜ਼ਿਆਦਾ ਹੈ। ਤੇ ਸਰ ਜਿਵੇਂ ਲਾਹੌਰ ਦੇ ਵਿੱਚ ਤੁਸੀਂ ਬਿਹਤਰੀ ਕੀਤੀ ਹੈ, ਐਵੇਂ ਇਹਨਾਂ ਇਲਾਕਿਆਂ 'ਚ ਵੀ ਬਿਹਤਰੀ ਕਰੋ, ਕਿਉਂਕਿ ਲਾਹੌਰ ਤੋਂ ਜ਼ਿਆਦਾ ਦੂਰ ਨਹੀਂ ਹੈ, ਲਾਹੌਰ ਦੇ ਬਿਲਕੁਲ ਕਰੀਬ ਹੀ ਹੈ ਇਲਾਕਾ, ਤੇ ਇਹ ਆਪਣੇ ਜ਼ਾਹਰ ਬਿਹਤਰ ਹੋਣਗੇ ਸਾਡੇ ਗਾਓ, ਸਾਡੇ ਜ਼ਰੀਆ ਮੁਆਸ਼, ਤੇ ਸਾਡੇ ਲਾਹੌਰ ਵੀ ਬਿਹਤਰ ਹੋਏਗਾ, ਪਾਕਿਸਤਾਨ ਵੀ ਬਿਹਤਰ ਹੋਏਗਾ। ਤੁਸੀਂ ਆਪਣੇ ਐਮਪੀ ਐਮਐਨਏ ਕੋਲ ਕੀ ਚਾਹੁੰਦੇ ਹੋ ਬਿਹਤਰ? ਸਰ ਅਸੀਂ ਆਪਣੇ ਐਮਪੀ ਐਮਐਨਏ ਕੋਲ ਚਾਹੁੰਦੇ ਵੀ ਆਉਣ, ਸਾਡੇ ਨਾਲ ਆ ਕੇ ਤਾਵਨ ਕਰਨ। ਠੀਕ ਹੈ, ਸਾਡੇ ਨਾਲ ਆ ਕੇ ਤਾਵਨ ਕਰਨ, ਸਾਡੀਆਂ ਜਿਹੜੀ ਜਿਹੜੀ ਮਾਮਲਾਤ ਨੇ ਉਹਨਾਂ ਨੂੰ ਹੱਲ ਕੀਤਾ ਜਾਏ, ਕਿਉਂਕਿ ਜਿਸ ਟਾਈਮ ਉਹ ਵੋਟ ਲੈਣ ਆਉਂਦੇ ਨੇ ਸਾਨੂੰ ਉਹ ਦਾਅਵਾ ਕਰਦੇ ਨੇ ਜੀ ਅਸੀਂ ਇਸ ਤਰ੍ਹਾਂ ਕਰ ਦਿਆਂਗੇ, ਅਸੀਂ ਇਸ ਤਰ੍ਹਾਂ ਕਰ ਦਿਆਂਗੇ, ਲੇਕਿਨ ਜਿਸ ਟਾਈਮ ਵੋਟ ਹੋ ਜਾਂਦੇ ਨੇ ਉਸ ਤੋਂ ਬਾਅਦ ਉਹ ਸਾਡੇ ਵੱਲ ਪਰਤ ਕੇ ਸਾਨੂੰ ਮਿਲਦੇ ਹੀ ਨਹੀਂ, ਅਸੀਂ ਉੱਥੇ ਖੁਦ ਜਾਈਏ। ਸਾਨੂੰ ਇੱਥੇ ਤੁਹਾਡਾ ਕੋਈ ਯੂਨੀਅਨ ਕੌਂਸਲ ਯਾਨੀ ਕਿ ਤੁਹਾਡਾ ਕੋਈ ਪਿੰਡ ਦਾ ਅਲੱਗਾ ਬਣਿਆ? ਨਹੀਂ, ਸਾਡਾ ਰਹਿਮਾਨਾਬਾਦ ਹੈ। ਯੂਨੀਅਨ ਰਹਿਮਾਨਾਬਾਦ ਹੈ, ਇੱਥੋਂ ਕਿੰਨੇ ਕਿਲੋਮੀਟਰ? ਇੱਥੋਂ ਤਕਰੀਬਨ ਹੈ 2 ਕਿਲੋਮੀਟਰ। ਇੱਥੋਂ 2 ਕਿਲੋਮੀਟਰ ਦੂਰ ਯਾਨੀ ਕਿ ਰਹਿਮਾਨਾਬਾਦ ਹੈਗਾ, ਉੱਥੇ ਯਾਨੀ ਕਿ ਤੁਸੀਂ ਸਾਰੀ ਜੋ ਵੀ ਸ਼ਿਕਾਇਤ ਹੁੰਦੀ ਉੱਥੇ ਦਰਜ ਕਰਾਉਂਦੇ ਹੋ? ਹਾਂਜੀ। ਅੱਛਾ, ਉੱਥੇ ਦਰਜ ਕਰਾ ਕੇ ਵੀ ਕੋਈ ਫਾਇਦਾ ਨਹੀਂ ਹੋ ਰਿਹਾ? ਸਰ ਕੋਈ ਸੁਣਵਾਈ ਨਹੀਂ ਕਰ ਰਹੇ ਹਾਂ ਵੀ ਜਿਸ ਟਾਈਮ ਅਸੀਂ ਬੰਦੇ ਇਕੱਠੇ ਕਰਕੇ ਜਾਂਦੇ ਹਾਂ ਸਾਨੂੰ ਮਿਲਾਉਂਦੇ ਹੀ ਨਹੀਂ, ਉਹਨਾਂ ਦੇ ਪੀਏ ਨਹੀਂ ਸਾਨੂੰ ਮਿਲਾਉਂਦੇ ਉਹਨਾਂ ਨਾਲ। ਅੱਛਾ, ਹਾਂਜੀ, ਉਹ ਕਹਿ ਰਹੇ ਜੀ ਸੁੱਤੇ ਨੇ, ਕਦੀ ਉਹ ਕਹਿ ਰਹੇ ਕਦੀ ਕਿਤੇ ਮੀਟਿੰਗ ਤੇ ਗਏ ਨੇ, ਕਦੀ ਕਿਤੇ ਮੀਟਿੰਗ ਤੇ ਗਏ। ਅੱਛਾ, ਵੋਟ ਲੈਣ ਤੋਂ ਬਾਅਦ ਸੋ ਜਾਂਦੇ ਨੇ? ਸੋ ਜਾਂਦੇ ਨੇ, ਤੇ ਕੰਮ ਰੱਬ ਵੱਲੋਂ ਹੀ ਸੋ ਜਾਂਦੇ ਨੇ? ਰੱਬ ਵੱਲੋਂ ਹੀ ਸੋ ਜਾਂਦੇ ਨੇ। ਹਾਂਜੀ, ਤੇ ਨਾਜ਼ਰੀਨ ਤੁਸੀਂ ਦੇਖਿਆ ਸੀ, ਇਹ ਸਾਡੇ ਇੱਕ ਦੋਸਤ ਸੀ ਜਿਨ੍ਹਾਂ ਨਾਲ ਤੁਸੀਂ ਗੱਲਬਾਤ ਤੁਸੀਂ ਇਹਨਾਂ ਦੀ ਸੁਣੀ ਹੈ ਕਿ ਬੜੇ ਪਰੇਸ਼ਾਨ ਨੇ ਇਹ ਪਿੰਡਾਂ ਦੇ ਵਿੱਚ ਕਿਵੇਂ ਗੁਜ਼ਾਰਾ ਕਰ ਰਹੇ ਨੇ, ਇਹ ਤੁਸੀਂ ਸਾਰਿਆਂ ਨੇ ਬਾਖੂਬੀ ਦੇਖਿਆ। ਇਰਫਾਨ ਡੋਗਰ ਸਾਹਿਬ, ਹਮਾਰੀ ਆਪਕੇ ਸਾਥ ਇਰਫਾਨ ਡੋਗਰ ਸਾਹਿਬ, ਸਾਡੀ ਤੁਹਾਡੇ ਨਾਲ ਰਿਕੁਐਸਟ ਹੈ ਕਿ ਇਹਨਾਂ ਪਿੰਡਾਂ ਦਾ ਵੀ ਥੋੜ੍ਹਾ ਨਾ ਖਿਆਲ ਕੀਤਾ ਜਾਏ। ਇਹ ਲੋਕ ਐਫ ਏ ਕੀਤਾ ਹੈ, ਕਿਸੇ ਨੇ ਬੀ ਏ ਕੀਤਾ ਹੈ, ਅਤੇ ਕਿਸੇ ਨੇ ਇੱਥੇ
सत अठ कीतियां ने, मगर देखो इन्हां चीज़ां का भी तुसीं ख्याल करो, इन्हां नूं जोबां दिओ, इन्हां नूं कोई खाण पीण नूं दिओ, सारे इन्हां दा ख्याल किया जाए, इन्हां नूं रोड दिते जाण। तुसीं अपने वोट लैके इन्हां चीज़ां नूं किवें तुसीं देखदे हो ते बेहतरी आसे तुसीं भी कम करो ते इन्हां ते ज़्यादातर कर्म करना पवे। कैमरा टीम ना इजाज़त दिओ, सोशल न्यूज़ 23।